ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਬਣਾ ਰਹੇ ਹਾਂ ਚਨਿਆਂ ਦੀ ਚਾਟ। ਕਾਲੇ ਚਨਿਆਂ ਦੀ ਚਾਟ ਬਣਾ ਰਹੇ ਹਾਂ। ਬਹੁਤ ਹੀ ਮਜ਼ੇਦਾਰ ਅਤੇ ਬਹੁਤ ਹੀ ਟੇਸਟੀ ਬਣਦੀ ਹੈ ਅਤੇ ਬਣਾਉਣੀ ਵੀ ਬਿਲਕੁਲ ਆਸਾਨ ਹੈ। ਅਤੇ ਆਓ ਫਿਰ ਚਨਿਆਂ ਦੀ ਚਾਟ ਬਣਾਉਣੀ ਸ਼ੁਰੂ ਕਰੀਏ। ਕਾਲੇ ਚਨੇ ਅਸੀਂ 5-6 ਘੰਟੇ ਪਾਣੀ 'ਚ ਭੇਂ ਕੇ ਅਤੇ ਉਹਨਾਂ ਨੂੰ ਬੋਇਲ ਕਰਕੇ ਰੱਖ ਲਿਆ ਸੀ। ਸਭ ਤੋਂ ਪਹਿਲੇ ਅਸੀਂ ਬਾਉਲ ਵਿੱਚ ਕਾਲੇ ਚਨੇ ਪਾ ਲੈਂਦੇ ਹਾਂ ਜਿਹੜੇ ਅਸੀਂ ਬੋਇਲ ਕੀਤੇ ਹੋਏ ਆ। ਇਹਦੇ ਵਿੱਚ ਬਰੀਕ ਕੱਟ ਕੇ ਪਿਆਜ਼ ਪਾ ਲਓ ਅਤੇ ਨਾਲ ਬਰੀਕ ਬਰੀਕ ਕੱਟ ਕੇ ਟਮਾਟਰ ਵੀ ਸ਼ਾਮਿਲ ਕਰ ਲਓ। ਆਲੂ ਛੋਟੇ ਛੋਟੇ ਕਿਊਬ ਦੀ ਸ਼ਕਲ ਵਿੱਚ ਕੱਟ ਲਓ ਅਤੇ ਕੱਟ ਕੇ ਬੋਇਲ ਕਰਕੇ ਉਹ ਸ਼ਾਮਿਲ ਕਰਾਂਗੇ। 1 ਚਮਚ ਨਮਕ ਦਾ ਪਾਵਾਂਗੇ, 1 ਚਮਚ ਜ਼ੀਰਾ ਪਾਊਡਰ ਦਾ ਅਤੇ 1 ਚਮਚ ਛੋਟਾ ਲਾਲ ਮਿਰਚ ਦਾ। ਅੱਧੀ ਚਮਚ ਕਾਲੀ ਮਿਰਚ ਪਾ ਲਓ ਅਤੇ 1 ਚਮਚ ਚਾਟ ਮਸਾਲਾ ਪਾ ਲਓ। ਹੁਣ ਅਸੀਂ ਜਦੋਂ ਚਨੇ ਬੋਇਲ ਕੀਤੇ ਸੀ ਉਦੋਂ ਜਿਹੜਾ ਪਾਣੀ ਸੀ ਉਹ ਥੋੜ੍ਹਾ ਜਿਹਾ ਸ਼ਾਮਿਲ ਕਰਦੇ ਹਾਂ। ਜਿਸ ਪਾਣੀ ਵਿੱਚ ਅਸੀਂ ਚਨੇ ਬੋਇਲ ਕੀਤੇ ਸੀ ਥੋੜ੍ਹਾ ਜਿਹਾ ਇਮਲੀ ਦਾ ਪੇਸਟ ਸ਼ਾਮਿਲ ਕਰਦੇ ਹਾਂ ਅਤੇ ਨਾਲ 1 ਨਿੰਬੂ ਨਿਚੋੜ ਲਵੋ। ਲੈਮਨ ਜੂਸ ਤੋਂ ਬਾਅਦ ਥੋੜ੍ਹਾ ਜਿਹਾ ਹਰਾ ਧਨੀਆ ਸ਼ਾਮਿਲ ਕਰੋ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ। ਮੈਂ ਚਨਿਆਂ ਦੇ ਬੋਇਲ ਕੀਤਾ ਹੋਇਆ ਪਾਣੀ ਥੋੜ੍ਹਾ ਜਿਹਾ ਹੋਰ ਸ਼ਾਮਿਲ ਕਰ ਰਿਹਾ। ਸਾਡੀ ਚਨਿਆਂ ਦੀ ਚਾਟ ਬਿਲਕੁਲ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਡਿਸ਼ ਆਊਟ ਕਰ ਲੈਂਦੇ ਹਾਂ। ਡਿਸ਼ ਆਊਟ ਕਰਕੇ ਥੋੜ੍ਹੇ ਜਿਹੇ ਟਮਾਟਰ ਗਾਰਨਿਸ਼ ਕਰ ਲਓ। ਥੋੜ੍ਹਾ ਜਿਹਾ ਇਮਲੀ ਦਾ ਪੇਸਟ ਪਾ ਲਓ ਅਤੇ 2 ਚੁਟਕੀਆਂ ਚਾਟ ਮਸਾਲੇ ਦੀਆਂ ਉੱਤੇ ਛਿੜਕ ਲਵੋ ਅਤੇ ਨਾਲ ਥੋੜ੍ਹੇ ਜਿਹੇ ਹਰੇ ਧਨੀਏ ਦੇ ਪੱਤੇ ਪਾ ਲਓ। ਕਾਲੇ ਚਨਿਆਂ ਦੀ ਚਾਟ ਬਹੁਤ ਟੇਸਟੀ ਤਿਆਰ ਹੋਈ ਹੈ। ਬਣਾਉਣੀ ਵੀ ਬਹੁਤ ਆਸਾਨ ਹੈ ਅਤੇ ਮਜ਼ੇਦਾਰ ਵੀ ਬੜੀ ਬਣਦੀ ਹੈ। ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਏਗੀ। ਵੀਡੀਓ ਅੱਛੀ ਲੱਗੇ ਤਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਸ਼ੁਕਰੀਆ। अस्सलाम वालेकुम।